ਮੇਨ ਮਜ਼ਾਮਨ ਜ਼ਿੰਦਗੀ ਦੇ ਝਟ ਦਿਲ ਗਮਗīn ਕਰੈਸੈਨ ਸਾਸੋਖੇ ਨਿਕਲੈਨ ਕਾਸਮ ਦੇ ਪੜ ਖਤਮ ਯਾਸੀਨ ਕਰੈਸੈਨ ਤੇ ਮੁਰਕ ਕਫਨ ਦਫਨ ਦਾ ਆਰੋਸੀ ਬੂ ਝਬ ਤਦਫੀਨ ਕਰੈਸੈਨ ਓ ਮੇਰੇ ਖਤਮ ਹੋਵਣ ਤੇ ਖਤਮ ਪੜੀ ਸੀ ਮੇਰੇ ਸੱਜਣਾ ਅਮੀਨ ਕਰੈਸੈਨ ਤੇ ਸ਼ਬੇ ਹਿਜ ਰਹੀ ਜ਼ਖਮੀ ਜਿਗਾਰਾਈ ਹਵਾ ਦੇ ਸ਼ਕਾਟਿ ਸਿਆ ਕਾਲੀ ਰਾਤਿਚ ਮਲਕ ਜੀ 26 ਹਜ਼ਾਰਾਈ ਜ਼ਖਮੀ ਜਿਗਾਰਾਈ ਹਵਾ ਦੇ ਸ਼ਕਾਟੇ ਸਿਆ ਕਾਲੀ ਰਾਤ ਤੇ ਕਦਮ ਲੜਖੜਾਉਣ ਤੇ ਥੁੱਡੇ ਵੀ ਆਵੈ ਰਸਤੇ ਦੀ ਸੁਰ ਨਹੀਂ ਫਕਤ ਇਤਨਾ ਯਾਦੈ ਸੈਰਾ ਦੇ ਵਿਚਾਲੇ ਖਮੋਸ਼ੀ ਆਵਾਦੇ ਰਸਤੇ ਦੀ ਸੁਰ ਨਹੀਂ ਫਕਤ ਇਤਨਾ ਯਾਦੈ ਸੈਰਾ ਦੇ ਵਿਚਾਲੇ ਖਮੋਸ਼ੀ ਆਵਾਦੇ ਉਜੜੀ ਹੋਈ ਬਾਰਿਸ਼ ਸੁਣੀ ਇੱਕ ਸਦਾ ਹੈ ਮੁਸਾਫਿਰ ਹਕੱਲਾ ਤੇ ਰੋਂਦਾ ਵਦਾ ਹੈ ਔਰ ਉਹਦੇ ਵੈਣ ਸੁਣ ਕੇ ਰੁੰਨੇ ਨੈਣ ਮੇਰੇ ਮੈਂ ਟੁਰਿਉਮ ਅਗੇਰੇ ਜ਼ਰਾ ਹੋ ਕੇ ਨੇੜੇ ਮੈਂ ਪੁੱਛਿਆ ਰਾਗੀਰਾ ਰਾਹ ਭੁੱਲ ਗਿਆ ਬੰਦਾ ਚੌਂਣ ਦਿਸਨਾਏ ਕਿਉਂ ਰੁੱਲ ਗਿਆ ਔਰ ਉਸਨਾ ਹੱਥ ਰੱਖ ਕੇ ਦਿਲ ਤੇ ਕੀਤਾ ਇਸ਼ਾਰਾ ਔਰ ਉਸ ਲਾਰਾ ਤੇ ਰੁੰਨਾ ਦੁਬਾਰਾ ਆਦਾ ਕੀ ਏ ایਓ ਦਿਲ ਜਿਹੜਾ ਨਿਤ ਰਵਿੰਦਾ ਏ ਸੱਪਾਂ ਦੇ ਸਿਰ ਤੇ ਵੀ ਰਾਤੀ ਟੁਰਿੰਦਾ ਏ ਮੈਂ ਵੱਤ ਚ ਪੁੱਛਿਆ ਕੰਬਲਾ ਅਹਿਸਾਸ ਏ ਅਮੇ ਖੜਿਆ ਵਤਨਾ ਯਾ ਕਹਿੰਦੀ ਤਲਾਸ਼ ਈ ਮੇਰੀਆਂ ਗੱਲਾਂ ਸੁਣ ਕੇ ਜ਼ਰਾ ਹੋਸ਼ ਆਲਸ ਅੱਖੀਂ ਸੇ ਚੁਕੜ ਕੇ ਚਾ ਫੋਟੋ ਵੀ ਖਾਲਸ ਫੋਟੋ ਨੂੰ ਵੇਖਾਂ ਯਕੀਨ ਕੋਈ ਨਾ ਆਵੇ ਪੈਰਾਂ ਦੇ ਤੱਲੇ ਜ਼ਮੀਨ ਕੋਈ ਨਾ ਆਵੇ ਮੈਂ ਰੋ ਰੋ ਕੇ ਅੱਖਾਂ ایਓ ਮੇਰੀ ਜਾਨ ਏ ਉਹ ਪਿੱਟ ਪਿੱਟ ਕੇ ਆਖੇ ਇਹ ਮੇਰੀ ਪਛਾਣ ਏ ਮੈਂ ਅੱਖਾਂ ਕੰਬਲਾ ਮੈਂ ਇਧਾ ਡੁਢਾਊਂਗਾ ਉਸਾ ਕਿਉਂ ਪਾਗਲ ਮੈਂ ਵੀ ਉੱਦੇ ਜਾਊਂਗਾ ਦੋਵਾਂ ਦਾ ਕਾਸਮ ਮੰਦੜਾ ਨਸੀਬਾ ਯਾਰ ਮੈਥੂ ਵਿਵਾਦ ਕੇ دیਵਾਨਾ ਰਕੀਬ ਆ ਤੇ ਇੱਕ ਨਾ ਮੌਲਵੀ ਜਿਹੜਾ ਹੈ ਨਾ ਬੰਦੇ ਕਿਸੇ ਦਾ ਕੋਈ ਸੱਜਣ ਜਾਂ ਯਾਰ ਸੰਗੀ ਫੌਤ ਹੋ ਲਾ ਨਾ ਤੇ ਉਸ ਨਾ ਮੌਲਵੀ ਦਾ ਇੰਤਜ਼ਾਮ ਕਰਨ ਵਾਸਤੇ ਬੰਦਾ ਗੱਲਾਂ ਕੇ ਮੈਂ ਖਤਮ دیਵਾਨਾ ਯਾਰ ਦਾ ਮੌਲਵੀ ਆ ਗਿਆ ਉਹ ਕੱਲਾ ਬੈਠਾ ਨਾ ਸੱਥਰ ਤੇ ਰੋਂਦਾ ਜਾਂ ਉਦਾਸ ਬੈਠਾ ਮੌਲਵੀ ਕੋਲ ਆ ਕੇ ਚੁੱਪ ਕਰਕੇ ਪਿਆਰਿਆ ਮੌਲਵੀ ਆ ਕੇ ਯਾਰ ਇਸ ਕੋਲ ਬੰਦਾ ਤੇ ਹੈ ਕੋਈ ਨਾ ਇਸ ਦਮ ਕੀ ਹਿਸਾਬ ਕਰਾਂ ਯਕੀ ਮਫਾਤੇ ਪੜਾ ਇੱਥੇ ਕੀ ਕਰਾਂ ਮੌਲਵੀ ਉਹਨਾਂ ਦਾ ਯਾਰ ਕੋਈ ਸ਼ਹਿ ਲਾਇਆ ਕੋਈ ਸੰਗੀ ਸਾਥੀ ਬੁਲਾ ਨਾ ਖਤਮ ਪੜਾ ਤੇ ਮੈਂ ਅੱਗਾ ਕਿਦ ਨਹੀਂ ਹੋਰ ਦੇ ਵੈਣਾ ਤੇ ਉਹਨਾਂ ਸੁਨਵਾਦਾ ਮੌਲਵੀ ਬੜਾ ਉਦਾਸ ਹੋ ਕੇ ਕਿ ਮੇਰੀ ਇਹੋ ਜੀ ਸੰਗਤ ਜੁਦਾ ਹੋਈ ਏ ਜਾਂ ਕਦੀ ਨਹੀਂ ਛੋੜਿਆ ਰਾਹ ਇਹ ਮਲਕ ਜੀ ਵਾਹ ਜੀ ਵਾਹ ਮੇਰੀ ਇਹੋ ਜੀ ਸੰਗਤ ਜੁਦਾ ਹੋਈ ਏ ਜਾਂ ਕਦੀ ਨਹੀਂ ਛੋੜਿਆ ਰਾਹ ਕੀ ਦੀ ਗੱਲ ਐ ਕਾਸਮ ਜਿੰਦ ਮੁਕਦੀ ਦੋਵੇਂ ਹੁੰਦੇ ਖੰਗਾਇਤ ਔਰ ਮੇਰਾ ਵਸਦਾ ਚਮਨ ਵੈਰਾਨ ਹੋਲਾਏ ਮੇਰਾ ਵਸਦਾ ਚਮਨ ਵੈਰਾਨ ਹੋਲਾਏ ਓ ਕੀ ਕਰਨਾ ਐ ਮੈਂ ਸੁਝਵਾ ਐ ਮੈਥੇ ਹੋਰ ਤਤਰਕਾ ਬੱਚੇ ਕੋਈ ਨਹੀਂ ਮੇਰੇ ਸਾਹ ਬਖਸ਼ੋ ਅਰਵਾਏ ਹਾਏ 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 ਤੇ ਦਿਲ ਦੇ ਹਸਦੇ ਤੇ ਵਸਦੇ ਘਰ ਨੂੰ ਜੁਦਾਈ ਖਾ ਗਏ ਤੇ ਤੂੰ ਨਾ ਲਉ ਅਜ਼ਿੰਦਗੀ ਜੀਵਨ ਦੇ ਕਾਂਢੇ ਹੀ ਆਏ ਬਣ ਸਜ਼ਾ ਗਈ ਤੇ ਤੂੰ ਨਾ ਹਾਏ ਔਰ ਤੇਰੀ ਰਾਵਾਂ ਤੇ ਜਿੰਦ ਨਿਮਾਣੀ ਰੋਂਦੀ ਧੋਂਦੀ ਤੇ ਸਿੱਖਦੀ ਰਹਿ ਗਈ ਵੇਖ ਕਾਵੇਸ਼ ਜ਼ਿਆਦਤੀ ਆਪਣੀ ਮੌਤ ਆ ਗਈ ਤੇ ਤੂੰ ਨਾ ਹਾ ਹਾ ਤੇ ਕਾ ਮਸ਼ਵਰਾ ਦਿੱਤਾ ਇਹ ਦੱਸ ਸਕਦਾ ਹਾਏ ਮਲਕ ਸਾਹਿਬ ਕਾ ਮਸ਼ਵਰਾ ਦਿੱਤਾ ਇਹ ਦੱਸ ਸਕਦਾ ਮੇਰੇ ਹਾਂ ਸਿੱਖਾਂ ਪੋੜਨ ਦਾ ਕਿਥੋਂ ਨੀਅਤ ਚ ਰੇਤ ਰਲਾ ਲਈਏ ਕਿਥੋਂ ਸਿੱਖੇ ਗੁਰ ਦਿਲ ਤੋੜਨ ਦਾ ਹਾਏ ਤੇ ਕਿਹੜੀ ਮਾਫੀ ਕਾਵੇਸ਼ ਕੇ ਫਾਇਦਾ ਦਸਕੋਰਿਆਂ ਤੇ ਹੱਥ ਜੋੜਨ ਦਾ ਹੁਣ ਬੇਸ ਫਜ਼ੂਲ ਬੇਦਰਦਾ ਜਦੋਂ ਕਰ ਲਈ ਫੈਸਲਾ ਛੋੜਨ ਦਾ ਵਾਹ ਜੀ ਵਾਹ ਤੇ ਮੇਰੇ ਹਾਂ ਚੰਡੇ ਨਫ਼ਰਤ ਦੇ ਨਾ ਪੋੜੇ ਕਰ ਤੂੰ ਥੱਕ ਪਵਣਾ ਹਾਂ ਮੇਰੇ ਘਰ ਚ ਕਾਫਲੇ ਖੁਸ਼ੀਆਂ ਦੇ ਨਾ ਮੋੜੇ ਕਰ ਤੂੰ ਥੱਕ ਪਵਣਾ ਔਰ ਪੱਖੂ ਫੱਦਿਓ ਛੋੜ ਕੇ ਮਗਰੂ ਭਜਣਾ ਨਾ ਛੋੜੇ ਕਰ ਤੂੰ ਥੱਕ ਪਵਣਾ ਦੁੱਖ ਕਿਤਨੇ ਦੇਣਾ ਕਾਸਮ ਨੂੰ ਕੁਝ ਥੋੜੇ ਕਰ ਤੋਏ ਥੱਕ ਹਾਏ ਹਾਏ ਹਾਏ